सत श्रीकाल जी, रेडियो साढ़े आला ते सारिआं दा स्वागत है। हर रोज़ की तरह मैं हाजिर हाँ, मैं हाँ हरमनप्रीत कौर, ते खबरां दे उपर विचार चर्चा दे लई फोन लगावांगे सीनियर पत्रकार स्वरण सिंह टाणा जी नूं। सत श्रीकाल टाणा सर, बहुत बहुत स्वागत है जी तुहाडा प्रोग्राम विच। सत श्रीकाल जी, सारे ही स्रोतियां नूं प्यार भरी ते निघी सत श्रीकाल। इस वक्त जिन्हें भी साढ़े आला रेडियो दे नाल जुड़े हुए आ ते ओह पंजाब दीआं खबरां दे प्रति बड़ी तांघ रखदे आ ते सब दा शुक्रिया। सर, सब तो पहला 15 अगस्त की ही बात पा लें आप। कहते हैं भी सिख जथेबंदियों के वलों 15 अगस्त को काले कानून दिवस के वजो मना का ऐलान किया गया है, ये किस गल करके? देखो जी, तीन जथेबंदियां ने जिहड़ियां, एक हैगी दल खालसा जी, दूजी अकाली दल अमृतसर जी, तीजी हैगी यूनाइटेड अकाली दल। इन्हां तिना जथेबंदियों के वलों एक गल कही गई है भी असी ऐतकी का 15 अगस्त का दिहाड़ा जिहड़ा वह जिवें रवायती तौर के उत्ते मनाया जाता ऐतकी उवें नहीं मना जी। वो क्यों नहीं मना? क्योंकि इन्होंने एक गल कही है जी कि UAPA जिहड़ा कानून आ उहदे तहत सिख नौजवानों को परेशान किया जा रहा। हुण तक इन्हां दे कहण दे मुताबिक 47 दे करीब नौजवानों नूं इस कानून दे तहत फड़िया, इन्हां दे उत्तों 8-9 दे उत्ते परचे दर्ज किए गए आ। इह गल कही गई है जी कि इह बहुत वड्डी धक्केशाही आ, इस करके ऐतकी कोई पहलां वांगू तिरंगा लहरा के असी जश्न मना के यह गल शुभ भी नहीं जी। इन्हां जथेबंदियां दे आगुआं ने कहा भी असी ऐतकी काला दिवस मनावांगे, असी ऐतकी प्रदर्शन भी करांगे ते असी रोस दे तौर दे उत्ते इस आजादी दिहाड़े नूं काले दिवस दे तौर दे उत्ते मनाउणा जी। सर, उधर दूसरे बन्ने अमित शाह होरां नूं वी कहिंदे करोना हो गया, इह करोना हुण वड्डे लोकां नूं जकड़न लग गया, कदे अमिताभ बच्चन कदे फिर होर लीडर ते हुण अमित शाह होरां दी करोना रिपोर्ट जिहड़ी उह पॉजिटिव आ गई है। देखो जी, एक तो गल यह है भी कोरोना नूं कुछ नहीं पता भी वड्डा कौन आ ते छोटा कौन आ जी। उहनूं नहीं पता भी अमीर कौन आ ते गरीब कौन आ, ना उहनूं यह पता भी वोटर कौन आ ते नेता कौन आ जी। जदों यह हो ही रहा ते किसे नूं भी हो सकदा। बिलकुल। दूजी गल यह हैगी है जी कि अमित शाह होरां नूं भी कोरोना हो गया। कल उन्होंने फेसबुक के उत्ते ते ट्विटर के उत्ते लिख के पाया कि जी मैं भी कोरोना पीड़ित हो चुके हैं, मैं हल्का जहा जो लक्षण दिसे तो डॉक्टर के कोले जाके चेकअप करवाया जी, ते उस तो बाद जी उन्होंने मैं कोरोना पॉजिटिव आख्या। उन्होंने विच लिखिया जी कि हालांकि मेरी सेहत ठीक है, मैं कोई एड्डी वड्डी समस्या नहीं, पर डॉक्टर ने यह गल कही है जी कि तुसी हस्पताल दाखिल होवो ते जिहड़े जिहड़े भी लोग मेरे संपर्क दे विच आए आ पिछले कुछ दिनों दे विच उह सारे दे सारे अपने टैसट करवा लैण जी। इह गल्लां अमित शाह ने लिखियां अपनी पोस्ट दे उत्ते। दूजी गल यह है जी कि पंजाब दे विच ते समुचे भारत दे विच लगातार कोरोना पीड़ितों की गिणती दे विच वाधा हो रहा। भारत दे विच तां इन्नी वाधा हो रहा कि 50,000 केस 24 घंटे दे विच आ जांदे आ जी, ते उन्हां 50,000 दे विच अमित शाह कौन आ ते फलाना नेता कौन आ ते ढिंगड़ा नेता कौन आ, यह नहीं गल्लां सोचण वालियां जी। गल यह है भी जदों लोक आ, लोकां दे विच कोई भी पीड़ित हो सकदा जी। मैं परसों कैप्टन अमरिंदर सिंह होरां दा एक बयान देखिया, उन्होंने यह गल कही है कहिंदे जी पंजाब दे विच लगातार वधदे हुए कोरोना के पिछे लोगों दीआं अणगहिलियां जिम्मेवार आ जी। वह कहिंदे भी लोग कहण दे बावजूद सख्ती दे बावजूद मास्क नहीं पहनते, लोग आ जिहड़े जिथे मर्जी थुक्कण लग जांदे आ जी, जुर्माना देना सौखा इन्हां नूं, मास्क पहनना औखा इन्हां नूं जी। कैप्टन अमरिंदर सिंह ने यह गल कही है बई मास्क ना पहनने दे करके चलान लोग कटवाई जांदे आ। ਉਹ ਕਹਿੰਦੇ ਵੀ ਲੋਕਾਂ ਨੂੰ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਲੋਕ ਤੰਦਰੁਸਤ ਹੋ ਗਏ ਆ ਉਹਨਾਂ ਨੂੰ ਪਲਾਜ਼ਮਾ ਦਾਨ ਕਰਨਾ ਚਾਹੀਦਾ ਜੀ। ਤੇ ਫਿਰ ਅਖੀਰ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਹਿੰਦੇ ਵੀ ਜੇ ਮੈਨੂੰ ਕਰੋਨਾ ਹੋਇਆ ਹੁੰਦਾ ਤਾਂ ਮੈਂ ਪਲਾਜ਼ਮਾ ਜ਼ਰੂਰ ਦਾਨ ਕਰਦਾ ਜੀ। ਪਰ ਸਰ, ਅੱਜ ਰੱਖੜੀ ਦਾ ਦਿਨ ਹੈ ਤੇ ਕੀ, ਕਿਉਂਕਿ ਤਿਉਹਾਰ ਦੇ ਮੌਕੇ ਦੇ ਉੱਪਰ ਬਾਜ਼ਾਰਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਇਕੱਠੇ ਹੋ ਜਾਂਦੇ ਨੇ, ਭੀੜ ਭੜੱਕਾ ਕਾਫੀ ਹੁੰਦਾ ਹੈ, ਕਰੋਨਾ ਦੇ ਡਰ ਦਾ ਕਰਕੇ ਭੀੜ ਥੋੜੀ ਬਾਜ਼ਾਰਾਂ ਦੇ ਵਿੱਚੋਂ ਘਟੀ ਹੈ ਜਾਂ ਨਹੀਂ? ਨਹੀਂ, ਘਟੀ ਹੈ ਜੀ, ਬੇਹੱਦ ਘਟੀ ਹੈ। ਕੱਲ ਐਤਵਾਰ ਦਾ ਦਿਨ ਸੀਗਾ ਜੀ ਤੇ ਕੱਲ ਬਾਜ਼ਾਰ ਦੇ ਵਿੱਚ ਜਦੋਂ ਨਿਕਲ ਕੇ ਦੇਖਿਆ ਤਾਂ ਸੁੰਨ ਛਾਈ ਹੋਈ ਸੀਗੀ ਜੀ। ਵਿਰਲੇ ਟਾਵੇ ਲੋਕ ਸੜਕਾਂ ਦੇ ਉੱਤੇ ਸੀ, ਬਾਜ਼ਾਰਾਂ ਦੇ ਵਿੱਚ ਸੀਗੇ, ਦੁਕਾਨਦਾਰਾਂ ਦੇ ਚਿਹਰੇ ਦੇ ਉੱਤੋਂ ਹਵਾਈਆਂ ਉੱਡੀਆਂ ਹੋਈਆਂ ਜੀ। ਹੁਣ ਕਰੋਨਾ ਦੇ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਸਹਿਮ ਹੀ ਇੰਨਾ ਜ਼ਿਆਦਾ ਹੈਗਾ ਵੀ ਲੋਕ ਚਾਹੁੰਦੇ ਹੋਏ ਵੀ ਬਾਹਰ ਨਹੀਂ ਨਿਕਲਦੇ ਜੀ। ਲੋਕਾਂ ਨੂੰ ਇਸ ਗੱਲ ਦਾ ਡਰ ਆ ਵੀ ਰੱਖੜੀ ਪਤਾ ਨਹੀਂ ਕਿਹੜੇ ਕਿਹੜੇ ਹੱਥਾਂ ਦੇ ਵਿੱਚੋਂ ਨਿਕਲ ਕੇ ਆਊਗੀ, ਅਸੀਂ ਹੱਥ ਨਾ ਲੱਗੇ। ਲੋਕਾਂ ਨੂੰ ਇਸ ਗੱਲ ਦਾ ਡਰ ਆ ਵੀ ਅਸੀਂ ਜੇਕਰ ਮਠਿਆਈ ਵਾਲੀ ਦੁਕਾਨ ਤੇ ਚਲੇ ਗਏ
ਤਾਂ ਪਤਾ ਨਹੀਂ ਕਿਹਨੇ ਲੱਡੂ ਬਣਾਏ ਆ ਤੇ ਕਿਹਨੇ ਉੱਥੇ ਪੇੜੇ ਬਣਾਏ ਤੇ ਕਿਹਨੇ ਉੱਥੇ ਬਰਫੀ ਬਣਾਈ ਆ ਤੇ ਡੱਬੇ ਨੂੰ ਹੱਥ ਕਿਹਨੇ ਲਾਇਆ ਤੇ ਫਲਾਣੇ ਫਲਾਣੇ ਜਿਹੜੇ ਆ ਕੇਸ ਫਲਾਣੇ ਮੁਹੱਲੇ ਦੇ ਵਿੱਚੋਂ ਵਾਰ ਵਾਰ ਆ ਰਹੇ ਆ ਅਸੀਂ ਉਧਰਲੇ ਪਾਸੇ ਨਾ ਨਿਕਲ ਗਏ ਸੋ ਲੋਕ ਆ ਜਿਹੜੇ ਉਹ ਇਸ ਵਕਤ ਡਰੇ ਹੋਏ ਆ ਇੱਕ ਤਾਂ ਇਹ ਹੈ ਵੀ ਹੁਣ ਜਦੋਂ ਬਾਜ਼ਾਰਾਂ ਦੇ ਵਿੱਚ ਰੌਣਕ ਵੈਸੇ ਹੀ ਨਹੀਂ ਗੀ ਦੂਜੀ ਗੱਲ ਇਹ ਹੈ ਵੀ ਲੋਕਾਂ ਦੇ ਕੋਲੇ ਐਤਕੀ ਉਤਸ਼ਾਹ ਦੀ ਵੀ ਘਾਟ ਹੈਗੀ ਆ ਜਦੋਂ ਵਾਰ ਵਾਰ ਇੱਕੋ ਗੱਲ ਕਹੀ ਜਾਣੀ ਹੈ ਕਿ ਭਾਈ ਬੰਦੇ ਤੋਂ ਬੰਦਾ ਦੋ ਗਜ਼ ਦੀ ਦੂਰੀ ਤੇ ਹੋਵੇ ਪੰਜ ਤੋਂ ਵੱਧ ਬੰਦੇ ਕਿਤੇ ਖੜ ਨਹੀਂ ਸਕਦੇ ਪੂਰੇ ਪੰਜਾਬ ਦੇ ਵਿੱਚ ਸਖਤੀ ਆ ਤਾਂ ਫਿਰ ਇਹਦਾ ਰੱਖੜੀ ਦੇ ਉੱਤੇ ਵੀ ਤਾਂ ਅਸਰ ਪੈਣਾ ਕੁਦਰਤੀ ਹੈਗਾ ਜੀ ਉਸ ਤੋਂ ਅਗਲੀ ਗੱਲ ਇਹ ਹੈ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਸੀ ਪਿਛਲੇ ਰਣੀ ਵੀ ਐਤਵਾਰ ਦੇ ਮੱਦੇਨਜ਼ਰ ਐਤਕੀ ਬਾਜ਼ਾਰ ਖੁੱਲੇ ਰਹਿਣਗੇ ਜੀ ਤਾਂ ਜੋ ਲੋਕ ਕੁੜੀਆਂ ਚਿੜੀਆਂ ਰੱਖੜੀ ਖਰੀਦ ਸਕਣ ਜੀ ਪਰ ਇਹ ਵੀ ਗੱਲ ਕਹੀ ਸੀ ਜੀ ਕਿ ਰੱਖੜੀਆਂ ਵਾਲੇ ਤੇ ਮਠਿਆਈ ਵਾਲੇ ਉਹ ਆਪਣੀਆਂ ਦੁਕਾਨਾਂ ਤੇ ਇੱਕ ਇੱਕ ਮਾਸਕ ਦਾ ਜੋੜਾ ਜ਼ਰੂਰ ਦੇਣਗੇ ਜਿਹੜਾ ਵੀ ਕੋਈ ਇਹ ਚੀਜ਼ ਲੈਣ ਆਇਆ ਰੱਖੜੀ ਲੈਣ ਆਇਆ ਮਠਿਆਈ ਲੈਣ ਆਇਆ ਇਹਨਾਂ ਗੱਲਾਂ ਦੇ ਬਾਵਜੂਦ ਲੋਕਾਂ ਦੇ ਵਿੱਚ ਐਤਕੀ ਉਤਸ਼ਾਹ ਦੀ ਘਾਟ ਹੈਗੀ ਆ ਤੇ ਇੱਕ ਗੱਲ ਦਾਅਵੇ ਨਾਲ ਮੈਂ ਕਹਿ ਸਕਦਾ ਵੀ ਉਤਸ਼ਾਹ ਇਹ ਲੰਮਾ ਸਮਾਂ ਘਟਿਆ ਰਹਿਣਾ ਇਹ ਨਹੀਂ ਵੀ ਭਾਈ ਹਫ਼ਤਾ ਖੰਡ ਦੀ ਗੱਲ ਹੈ ਇਹ ਜੇ ਕੋਈ ਅਗਲਾ ਤਿਉਹਾਰ ਆਇਆ ਮਹੀਨੇ ਨੂੰ ਮੈਨੂੰ ਲੱਗਦਾ ਵੀ ਉਹਦੇ ਤੇ ਵੀ ਬਹੁਤ ਵੱਡਾ ਅਸਰ ਪੈਣਾ ਜੀ ਸੋ ਇਹ ਵਕਤ ਦੱਸੂਗਾ ਵੀ ਕਦੋਂ ਕਰੋਨਾ ਮੁੱਕਦਾ ਪਰ ਇਹਨੇ ਕਾਰੋਬਾਰੀ ਤੌਰ ਦੇ ਉੱਤੇ ਹਰ ਪਾਸੇ ਬਹੁਤ ਅਸਰ ਪਾਇਆ ਉਦਾਂ ਮੈਂ ਮੰਨਦਾ ਨਿੱਜੀ ਤੌਰ ਦੇ ਉੱਤੇ ਵੀ ਜੇ ਚਲੋ ਧਾਗਾ ਨਾ ਵੀ ਬੰਨਿਆ ਜਾਊਗਾ ਤਾਂ ਭੈਣ ਭਰਾ ਦਾ ਪਿਆਰ ਤਾਂ ਨਹੀਂ ਘਟਣਾ ਗਾ ਕਿਉਂਕਿ ਚਲੋ ਇਹ ਤਾਂ ਰਸਮੀ ਗੱਲਾਂ ਹੋ ਗਈਆਂ ਚਲੋ ਅਹਿਦ ਕਰਨ ਵਾਲੀ ਗੱਲ ਹੋ ਗਈ ਕਿ ਭਾਈ ਭਰਾ ਕਹਿੰਦਾ ਮੈਂ ਭੈਣ ਦੀ ਰੱਖਿਆ ਕਰੂੰਗਾ ਉਦਾਂ ਭੈਣ ਭਰਾਵਾਂ ਦਾ ਜਿਹੜਾ ਪਿਆਰ ਹੈਗਾ ਉਹਦੇ ਤੇ ਇਹਦਾ ਕੋਈ ਬਾਹਲਾ ਅਸਰ ਨਹੀਂ ਪੈਣਾ ਪਰ ਕਾਰੋਬਾਰ ਤੇ ਬਹੁਤ ਵੱਡਾ ਅਸਰ ਪੈ ਗਿਆ ਜੀ ਸਰ ਇੱਕ ਹੋਰ ਜਿਹੜੀ ਬਹੁਤ ਮੰਦਭਾਗੀ ਖਬਰ ਮਾਝੇ ਵੱਲੋਂ ਆ ਰਹੀ ਹੈ ਪੰਜਾਬ ਦੇ ਵਿੱਚ ਉਹ ਕਿ ਜ਼ਹਿਰੀਲੀ ਸ਼ਰਾਬ ਦਾ ਕਰਕੇ 113 ਦੇ ਤਕਰੀਬਨ ਜਿਹੜੇ ਲੋਕ ਨੇ ਉਹਨਾਂ ਦੀ ਮੌਤ ਹੋ ਗਈ ਹੈ ਇਹ ਕੀ ਮਤਲਬ ਕੀ ਕਾਰਨ ਬਣ ਗਿਆ ਜ਼ਹਿਰੀਲੀ ਸ਼ਰਾਬ ਜਿਨ੍ਹਾਂ ਦੇ ਵੱਲੋਂ ਵੇਚੀ ਜਾ ਰਹੀ ਸੀ ਉਹਨਾਂ ਦੇ ਖਿਲਾਫ਼ ਕੋਈ ਕਾਰਵਾਈ ਹੋ ਰਹੀ ਹੈ ਜਾਂ ਨਹੀਂ ਦੇਖੋ ਇੱਕ ਤਾਂ ਗੱਲ ਇਹ ਹੈ ਜੀ ਕਿ ਜਿਹੜੀ ਜ਼ਹਿਰੀਲੀ ਸ਼ਰਾਬ ਦਾ ਮਾਮਲਾ ਜੀ ਇਹ ਪਹਿਲਾਂ ਨਹੀਂ ਸਾਹਮਣੇ ਆਇਆ ਇਸ ਤੋਂ ਪਹਿਲਾਂ ਵੀ ਸਮੇਂ ਸਮੇਂ ਤੇ ਕਈ ਵਾਰ ਖ਼ਬਰਾਂ ਇਹੋ ਜਿਹੀਆਂ ਆਈਆਂ ਪੰਜਾਬ ਦੇ ਵਿੱਚ ਸ਼ਰਾਬ ਬਹੁਤ ਵਿਕਦੀ ਹੈ ਜੀ ਪੰਜਾਬ ਦੇ ਵਿੱਚ ਸ਼ਰਾਬ ਚੰਡੀਗੜ੍ਹ ਤੇ ਹਰਿਆਣੇ ਤੋਂ ਮਹਿੰਗੀ ਹੈ ਪੰਜਾਬ ਦੇ ਵਿੱਚ ਸ਼ਰਾਬ ਦੇ ਕਰਕੇ ਸਰਕਾਰ ਚੱਲਦੀ ਹੈ ਜੀ ਤੇ ਜੇ ਸ਼ਰਾਬ ਵਿਕਣੀ ਬੰਦ ਹੋ ਜੇ ਤਾਂ ਤਨਖਾਹਾਂ ਤੇ ਪੈਨਸ਼ਨਾਂ ਬੰਦ ਹੋ ਜਾਣ ਇਹ ਕੈਪਟਨ ਸਾਹਿਬ ਆਪਣੇ ਮੂੰਹੋਂ ਮੰਨ ਕੇ ਹਟੇ ਆ ਕੁਛ ਕੁ ਮਹੀਨੇ ਪਹਿਲਾਂ ਤਾਂ ਇਸ ਗੱਲ ਦਾ ਰੌਲਾ ਪੈ ਕੇ ਹਟਿਆ ਸੀ ਵੀ ਸ਼ਰਾਬ ਤੋਂ ਮਾਲੀਆ ਉਹਨਾਂ ਆ ਨਹੀਂ ਰਿਹਾ ਵਿੱਚ ਕੋਈ ਕੁੰਡੀ ਲੱਗ ਰਹੀ ਹੈ ਇਹ ਕਿੱਥੇ ਲੱਗ ਰਹੀ ਹੈ ਜੀ ਹੁਣ ਇਹਦਾ ਮਤਲਬ ਇਹ ਹੋਇਆ ਜਿਹੜਾ ਹੁਣ ਮਾਮਲਾ ਸਾਹਮਣੇ ਆਇਆ ਵੀ ਇਹ ਕੁੰਡੀ ਇੱਥੇ ਜ਼ਹਿਰੀਲੀ ਤੇ ਨਕਲੀ ਸ਼ਰਾਬ ਦੇ ਤੌਰ ਦੇ ਉੱਤੇ ਲੱਗਦੀ ਸੀਗੀ ਜੀ ਕਿਉਂਕਿ ਜੇਕਰ ਇਹ ਕੁੰਡੀ ਨਾ ਲੱਗਦੀ ਹੁੰਦੀ ਜੇਕਰ ਇੱਥੇ ਜਾਲਸਾਜ਼ੀ ਨਾ ਹੁੰਦੀ ਤਾਂ ਫਿਰ ਠੇਕਿਆਂ ਤੋਂ ਲੋਕਾਂ ਨੇ ਦਾਰੂ ਲੈ ਕੇ ਭਿੜਨੀ ਸੀ ਜੀ ਹੁਣ ਅੰਮ੍ਰਿਤਸਰ ਬਟਾਲਾ ਤੇ ਤਰਨ ਤਾਰਨ ਇਹਨਾਂ ਤਿੰਨਾਂ ਹਿੱਸਿਆਂ ਦੇ ਵਿੱਚ 110 ਤੋਂ ਵੱਧ ਲੋਕਾਂ ਦੀ ਮੌਤ ਦੀਆਂ ਹੁਣ ਤੱਕ ਖ਼ਬਰਾਂ ਆ ਚੁੱਕੀਆਂ ਜੀ ਪਰਸੋਂ ਖ਼ਬਰਾਂ ਇਹ ਸੀ ਜੀ ਕਿ 35-36 ਜਣਿਆਂ ਦੀ ਮੌਤ ਹੋਈ ਹੈ ਕੱਲ 86 ਜਣਿਆਂ ਦੀ ਮੌਤ ਦੀ ਖ਼ਬਰ ਸੀ ਤੇ ਹੁਣ 110 ਤੋਂ ਉੱਪਰ ਮੌਤਾਂ ਦੀ ਗਿਣਤੀ ਹੋ ਚੁੱਕੀ ਹੈ ਜੀ ਇਹ ਆਪਣੇ ਆਪ ਦੇ ਵਿੱਚ ਬੜਾ ਡਾਉਣਾ ਅੰਕੜਾ ਵੀ ਪੰਜਾਬ ਕਿਹੜੇ ਪਾਸੇ ਨੂੰ ਜਾ ਰਿਹਾ ਇਹ ਉਹ ਵੇਲਾ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ 3.5 ਸਾਲ ਪਹਿਲਾਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਇਹ ਗੱਲ ਕਹੀ ਸੀ ਕਿ 4 ਹਫ਼ਤਿਆਂ 'ਚ ਨਸ਼ਾ ਮੁਕਾ ਦਿਆਂਗੇ ਪਰ ਨਸ਼ਾ ਮੁੱਕਣਾ ਕੀ ਸੀ ਲੋਕ ਤਾਂ ਨਸ਼ੇ ਨਾਲ ਮਰਨ ਲੱਗ ਪਏ ਆ ਹੁਣ ਰਾਜਨੀਤੀ ਇਸ ਮਾਮਲੇ ਤੇ ਬਹੁਤ ਵੱਡੇ ਪੱਧਰ ਤੇ ਆ ਪੰਜਾਬ ਪੁਲਿਸ ਦੇ ਕਈ ਅਧਿਕਾਰੀ ਤੇ ਕਈ ਕਰਮਚਾਰੀ ਆ ਜਿਹੜੇ ਉਹ ਸਸਪੈਂਡ ਕਰ ਦਿੱਤੇ ਗਏ ਆ ਜਿਨ੍ਹਾਂ ਦੀ ਇਹਨਾਂ ਸੰਬੰਧਿਤ ਪਿੰਡਾਂ ਇਹਨਾਂ ਸੰਬੰਧਿਤ ਥਾਣਿਆਂ 'ਚ ਡਿਊਟੀ ਸੀ ਜਿਹੜੇ ਕਿ ਇਹਨਾਂ ਪੀੜਿਤ ਲੋਕਾਂ ਦੇ ਗੜ੍ਹ ਦੇ ਵਿੱਚ ਰਹਿੰਦੇ ਸੀਗੇ ਸੋ ਪੰਜਾਬ ਸਰਕਾਰ ਨੇ ਕਿਹਾ ਜੀ ਕਿ ਹੁਣ ਅਸੀਂ ਬਖਸ਼ਾਂਗੇ ਨਹੀਂ ਕਿਸੇ ਨੂੰ ਇਹ ਖ਼ਬਰਾਂ ਤੁਸੀਂ ਦੇਖਿਓ 10 ਦਿਨ ਦੀ ਗਈਆਂ ਬਾਅਦ ਦੇ ਵਿੱਚ ਇਹ ਗੱਲ ਖਤਮ ਹੋ ਜਾਣੀ ਆ ਕਿਉਂਕਿ ਇਸ ਤੋਂ ਪਹਿਲਾਂ ਵੀ ਇਹੋ ਜਿਹੇ ਬਹੁਤ ਵੱਡੇ ਵੱਡੇ ਜਿਹੜੇ ਆ ਉਹ ਮਸਲੇ ਸਾਹਮਣੇ ਆਏ ਆ ਪਰ ਮੁੱਦੇ ਦੇ ਉੱਤੇ ਮੁੱਦਾ ਭਾਰੂ ਪੈ ਜਾਂਦਾ ਹੁਣ ਵਿਚਲੀ ਇੱਕ ਜਿਹੜੀ ਨਵੀਂ ਖ਼ਬਰ ਆਈ ਹੈ ਜਿਹੜੀ ਕਿ ਬਹੁਤ ਹੌਲਨਾਕ ਆ ਉਹ ਇਹ ਹੈ ਕਿ ਇਹ ਨਾ ਠੇਕਿਆਂ ਦੀ ਥਾਂ ਦੇ ਉੱਤੇ ਘਰ ਦੀ ਕੱਢੀ ਦੀ ਥਾਂ ਦੇ ਉੱਤੇ ਲੋਕ ਨਾ ਨਕਲੀ ਸ਼ਰਾਬ ਬਣਾਉਂਦੇ ਕਈ ਤੇ ਪਤਾ ਲੱਗਾ ਜੀ ਕਿ ਇਹ ਜਿਹੜੀ ਨਕਲੀ ਸ਼ਰਾਬ ਬਣਾਉਂਦੇ ਆ ਇਹ ਬਟਾਲੇ ਦੇ ਹਾਥੀ ਗੇਟ ਦੇ ਵਿੱਚੋਂ ਮਿਲਦੀ ਆ ਕਈ ਲੋਕ ਇਹਨੂੰ ਵੇਚਦੇ ਆ 60 ਰੁਪਈਆਂ ਦਾ ਪਊਆ ਲੈ ਲਓ ਆ 50 ਰੁਪਈਆਂ ਦੇ 2 ਪੈਗ ਲੈ ਲਓ ਆ 30 ਰੁਪਈਆਂ ਦਾ 1 ਪੈਗ ਲੈ ਲਓ ਏਦਾਂ ਲੋਕ ਕੰਮ ਕਰਦੇ ਆ ਧੰਦਾ ਕਰਦੇ ਆ ਜੇ ਕੋਈ ਬੰਦਾ ਇੱਕ ਬੋਤਲ ਲੈ ਕੇ ਨਕਲੀ ਸ਼ਰਾਬ ਦੀ ਦੂਜੀ ਥਾਂ ਤੇ ਜਾਣਾ ਚਾਹੇ ਪੁਲਿਸ ਉਹਨੂੰ ਫੜ ਲੈਂਦੀ ਆ ਪਰ ਕੀ ਪੁਲਿਸ ਨੂੰ ਇਹ ਨਹੀਂ ਪਤਾ ਵੀ ਪਿਛਲੇ ਲੰਮੇ ਸਮੇਂ ਤੋਂ ਫਲਾਣੇ ਪਿੰਡ 'ਚ ਫਲਾਣੇ ਸ਼ਹਿਰ 'ਚ ਫਲਾਣੇ ਚੌਂਕ ਦੇ ਵਿੱਚ ਨਕਲੀ ਸ਼ਰਾਬ ਦਾ ਧੰਦਾ ਚੱਲਦਾ ਤੇ ਇਹ ਸਾਰਾ ਕੁਝ ਮਿਲੀ ਭੁਗਤ ਦੇ ਨਾਲ ਚੱਲ ਰਿਹਾ ਸੀ ਇਹ ਵੀ ਗੱਲ ਸੱਚੀ ਹੈ ਜੀ ਉਸ ਤੋਂ ਅਗਲੀ ਗੱਲ ਇਹ ਹੈਗੀ ਆ ਕਿ ਜਿਹੜੀ ਹੁਣ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ
ਜਿਹੜਾ ਰੰਗ ਰੋਗਨ ਕਰਨ ਮੌਕੇ ਸਪਿਰਟ ਪਾਈ ਜਾਂਦੀ ਹੈ, ਹਾਂਜੀ, ਇਹ ਸਪਿਰਟ ਦੀ ਦਾਰੂ ਬਣਾ ਦਿੰਦੇ ਸੀਗੇ। ਅੱਛਾ ਜੀ। ਹੁਣ ਜਿਹੜੇ ਲੋਕ ਕਈ ਬਚ ਗਏ ਆ, ਉਹਨਾਂ ਲੋਕਾਂ ਨੇ ਇਹ ਗੱਲ ਕਹੀ ਹੈ ਜੀ ਕਿ ਭਾਵੇਂ ਮੈਂ ਠੀਕ ਹਾਂ ਪਰ ਕਿਸੇ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ, ਓਹੋ, ਕਿਸੇ ਨੂੰ ਹੁਣ ਘੱਟ ਦਿਸਦਾ, ਕੋਈ ਕਹਿੰਦਾ ਜੀ ਮੈਨੂੰ ਚੱਕਰ ਆਈ ਜਾਂਦੇ ਆ। ਜਿੰਨੇ ਲੋਕ ਮਰੇ ਆ ਇਹ ਸਾਰੇ ਗਰੀਬੀ ਰੇਖਾ ਵਾਲੇ ਆ ਜੀ, ਇਹਨਾਂ ਦੇ ਵਿੱਚੋਂ ਕੋਈ ਵੀ ਅਮੀਰ ਨਹੀਂ ਆ। ਬਹੁਤੇ ਘਰ ਇਹੋ ਜਿਹੇ ਜਿਹਨਾਂ ਦਾ ਇਕਲੌਤਾ ਜਿਹੜਾ ਬੰਦਾ ਸੀ ਕਮਾਉਣ ਵਾਲਾ ਸੀ ਉਹ ਵੀ ਤੁਹਾਨੂੰ ਤੁਰ ਗਿਆ, ਕੋਈ ਰੇਹੜੀ ਲਾਉਣ ਵਾਲਾ ਸੀ ਉਹ ਤੁਰ ਗਿਆ, ਕੋਈ ਚੌਕੀਦਾਰਾ ਕਰਦਾ ਸੀ ਉਹ ਤੁਰ ਗਿਆ, ਕੋਈ ਮਜ਼ਦੂਰੀ ਕਰਦਾ ਸੀ ਉਹ ਮਰ ਗਿਆ। ਮਤਲਬ ਇਹ ਹੈ ਵੀ ਜਿਹੜੀ ਇਹ ਦਾਰੂ ਆ, ਜਿਹੜੀ ਇਹ ਸ਼ਰਾਬ ਆ, ਇਹ ਕਿੰਨੀ ਵੱਡੀ ਮਾਰੂ ਆ ਇੱਥੋਂ ਪਤਾ ਲੱਗਦਾ। ਪਰ ਹੁਣ ਦੇਖਿਓ ਇਹਨੂੰ ਅਸੀਂ ਸਸਪੈਂਡ ਕਰ ਦਿਆਂਗੇ, ਇਹਦਾ ਅਸੀਂ ਛਾਪੇ ਮਾਰਾਂਗੇ, 100 ਤੋਂ ਵੱਧ ਥਾਵਾਂ ਤੇ ਛਾਪੇ ਮਾਰ ਦਿੱਤੇ ਗਏ ਆ, ਇਹ ਮਾਮਲਾ ਕੁਛ ਦਿਨਾਂ ਦਾ ਤੇ ਬਾਅਦ ਦੇ ਵਿੱਚ ਗੱਲ ਆਈ ਗਈ ਹੋ ਜਾਣੀ ਜੀ। ਸਰ, ਪੰਜਾਬ ਦੇ ਵਿੱਚੋਂ ਜਿਉਂਦੇ ਜੀ ਜਿਹੜੇ ਲੋਕ ਨੇ ਉਹਨਾਂ ਦੇ ਬਾਰੇ ਤਾਂ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ, ਪਰ ਹੁਣ ਜਿਹੜੇ ਲੋਕ ਵਿਚਾਰੇ ਇਸ ਦੁਨੀਆਂ ਤੋਂ ਚਲੇ ਜਾਂਦੇ ਨੇ ਉਹਨਾਂ ਦੀ ਲਾਸ਼ ਨੂੰ ਲੈ ਕੇ ਵੀ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਉਣ ਲੱਗ ਗਈਆਂ ਨੇ, ਜਿਹੜੀਆਂ ਕਿ ਬੇਹੱਦ ਦੁਖਦਾਇਕ ਨੇ। ਹੁਣ ਵੀ ਡੇਰਾਬੱਸੀ ਦੇ ਇੱਕ ਹਸਪਤਾਲ ਤੋਂ ਖਬਰ ਆਈ ਹੈ ਜਿੱਥੇ ਕਹਿੰਦੇ ਕਿ ਇੱਕ ਔਰਤ ਦੀ ਲਾਸ਼ ਜਿਹੜੀ ਮੋਰਚਰੀ ਦੇ ਵਿੱਚ ਪਈ ਸੀ, ਉਸ ਲਾਸ਼ ਨੂੰ ਚੂਹਿਆਂ ਨੇ ਟੁੱਕ ਦਿੱਤਾ। ਦੇਖੋ, ਡੇਰਾਬੱਸੀ ਦੇ ਵਿੱਚੋਂ ਜਿਹੜੀ ਇਹ ਖਬਰ ਆਈ ਹੈ ਨਾ, ਬਿਲਕੁਲ ਇਹੋ ਜਿਹੀ ਖਬਰ ਕਈ ਮਹੀਨੇ ਇੱਕ ਹਸਪਤਾਲ ਤੋਂ ਵੀ ਆਈ ਸੀ, ਪਰ ਡੇਰਾਬੱਸੀ ਵਾਲੀ ਖਬਰ ਦੇ ਮੁਤਾਬਕ ਇੱਥੇ ਇੱਕ ਔਰਤ, ਉਹਨੂੰ ਦਿਲ ਦੇ ਦੌਰੇ ਦੀ ਸਮੱਸਿਆ ਸੀਗੀ ਜੀ, ਤੇ ਉਹਦਾ ਆਪਰੇਸ਼ਨ ਕਰਨ ਵਾਸਤੇ ਇੱਥੋਂ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਜੀ। ਇਹ ਸਾਬਕਾ ਕਰਨਲ ਦੀ ਪਤਨੀ ਹੈ, 50 ਸਾਲ ਤੋਂ ਉੱਪਰ ਇਹਦੀ ਉਮਰ ਜੀ। ਉੱਥੇ ਜੀ ਚਲੋ ਡਾਕਟਰਾਂ ਨੇ ਪੈਸੇ ਜਮ੍ਹਾਂ ਕਰਵਾ ਲਏ, ਜੋ ਕੁੱਝ ਵੀ ਕਰਨਾ ਸੀ ਉਹ ਚਲੋ ਪ੍ਰਕਿਰਿਆ ਦੇ ਮੁਤਾਬਕ ਹੋ ਗਿਆ, ਪਰ ਬਾਅਦ ਦੇ ਵਿੱਚ ਡਾਕਟਰਾਂ ਨੇ ਇਹ ਗੱਲ ਕਹੀ ਜੀ ਕਿ ਉਹਦੀ ਤਾਂ ਮੌਤ ਹੋ ਗਈ ਹੈ। ਅੱਛਾ ਜੀ। ਜਦੋਂ ਮੌਤ ਹੋ ਗਈ ਤੇ ਉਸ ਔਰਤ ਨੂੰ ਮੋਰਚਰੀ ਦੇ ਵਿੱਚ ਦੇਹ ਸੰਭਾਲ ਘਰ ਦੇ ਵਿੱਚ ਰੱਖਿਆ ਗਿਆ ਉੱਥੇ। ਜਦੋਂ ਅਗਲੇ ਦਿਨ ਪਰਿਵਾਰ ਦੇ ਜੀ ਆਪਣੀ ਇਸ ਪਰਿਵਾਰਕ ਮੈਂਬਰ ਨੂੰ ਲੈਣ ਗਏ ਤਾਂ ਪਤਾ ਲੱਗਾ ਜੀ, ਇੱਕ ਤਾਂ ਔਰਤ ਦੇ ਬੁੱਲਾਂ ਦੇ ਵਿੱਚੋਂ ਖੂਨ ਨਿਕਲ ਰਿਹਾ, ਦੂਜਾ ਉਹਦੇ ਕੰਨ ਕੁਤਰੇ ਪਏ ਹੈ। ਅੱਛਾ ਜੀ। ਤੇ ਫਿਰ ਜਦੋਂ ਦੇਖ ਕੇ ਤੇ ਪਰਿਵਾਰਕ ਮੈਂਬਰਾਂ ਨੇ ਰੌਲਾ ਪਾ ਲਿਆ ਵੀ ਭਾਈ ਆਹ ਕੀ ਕੀਤਾ। ਉਹ ਬਾਅਦ ਦੇ ਵਿੱਚ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਆ, ਜਿਹੜੇ ਹਸਪਤਾਲ ਦੇ ਪ੍ਰਬੰਧਕ ਆ, ਉਹ ਕਹਿੰਦੇ ਜੀ ਵੀ ਹੋ ਸਕਦਾ ਕਿਤੇ ਕੋਈ ਚੂਹਾ ਆ ਗਿਆ ਹੋਵੇ। ਸੋ ਇਹੋ ਜਿਹੀਆਂ ਤਾਂ ਪੰਜਾਬ ਦੇ ਵਿੱਚੋਂ ਕਹਾਣੀਆਂ ਸਾਹਮਣੇ ਆਉਂਦੀਆਂ। ਜਦੋਂ ਤੁਸੀਂ ਪੈਸੇ ਲੈਣੇ ਉਹ ਤਾਂ ਮੂੰਹ ਪਾੜ ਕੇ ਮੰਗਣੇ ਆ ਜੀ, ਤੇ ਜਦੋਂ ਬੰਦੇ ਦੀ ਕਦਰ ਕਰਨੀ ਆ ਤੇ ਉਦੋਂ ਕਦਰ ਚੂਹਾ ਕਰ ਗਿਆ ਹੋਣਾ, ਫਲਾਣੀ ਗੱਲ ਇਉਂ ਹੋ ਗਈ ਹੋਣੀ ਆ ਜੀ। ਹੁਣ ਇਸ ਮਾਮਲੇ ਦੇ ਉੱਤੇ ਪਰਿਵਾਰਕ ਜੀਆਂ ਨੇ ਰੌਲਾ ਪਾਇਆ ਤੇ ਅਖਬਾਰਾਂ ਦੇ ਵਿੱਚ ਖਬਰਾਂ ਬਣ ਗਈਆਂ, ਪਰ ਗੱਲ ਫਿਰ ਉੱਥੇ ਆ ਜਾਂਦੀ ਹੈ। ਜਦੋਂ ਬੰਦੇ ਦਾ ਸੰਸਕਾਰ ਹੋ ਜੇ ਤਾਂ ਫਿਰ ਗੱਲ ਅੱਧੋ ਵੱਧ ਖਤਮ ਹੋ ਜਾਂਦੀ ਹੈ, ਤੇ ਬੰਦੇ ਦੀ ਮਜਬੂਰੀ ਹੁੰਦੀ ਹੈ ਕਿ ਸੰਸਕਾਰ ਕਰ ਦਈਏ, ਕਿਉਂਕਿ ਇੱਥੇ ਕਿਹੜਾ ਕੋਈ ਇਨਸਾਫ਼ ਮਿਲ ਜੀ। ਤੋਂ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਭਾਈ ਕੀ ਕੁੱਝ ਚੱਲ ਰਿਹਾ, ਤੇ ਪਰਿਵਾਰਕ ਮੈਂਬਰਾਂ ਨੇ ਇਹ ਵੀ ਗੱਲ ਕਹੀ ਹੈ ਵੀ ਜਿਹੜਾ ਉੱਥੇ ਹੁੰਦਾ ਜਿਹੜੀ ਮੋਰਚਰੀ ਦੇ ਵਿੱਚ ਰੱਖਿਆ ਜਾਂਦਾ ਜੀ, ਉੱਥੇ ਕਹਿੰਦੇ ਵੀ ਟੈਂਪਰੇਚਰ ਵੀ ਸਹੀ ਨਹੀਂ ਸੀਗਾ ਜਿਹਦੇ ਕਰਕੇ ਲਾਸ਼ ਖਰਾਬ ਹੋ ਗਈ ਆ। ਸੋ ਇਹੋ ਜਿਹੀਆਂ ਪੰਜਾਬ ਦੇ ਵਿੱਚੋਂ, ਭਾਰਤ ਦੇ ਵੱਖ ਵੱਖ ਹਿੱਸਿਆਂ ਦੇ ਵਿੱਚੋਂ ਦੁਖਦਾਈ ਖਬਰਾਂ ਆਉਣੀਆਂ ਜੀ। ਸਰ, ਅਵਾਰਾ ਕੁੱਤਿਆਂ ਦਾ ਕਹਿਰ ਬਹੁਤ ਜ਼ਿਆਦਾ ਵੱਧ ਰਿਹਾ ਪੰਜਾਬ ਦੇ ਵਿੱਚ, ਮਤਲਬ ਹਰ ਰੋਜ਼ ਕੋਈ ਨਾ ਕੋਈ ਖਬਰ ਸਾਹਮਣੇ ਆਉਂਦੀ ਹੈ, ਕਦੇ ਤਾਂ ਕਿਸੇ ਬੰਦੇ ਨੂੰ ਕੋਈ ਨੁਕਸਾਨ ਹੁੰਦਾ, ਤੇ ਹੁਣ ਜਿਹੜੀ ਖਬਰ ਸਾਹਮਣੇ ਆਈ ਹੈ ਉਹ ਵਿਚਾਰੀਆਂ ਭੇਡਾਂ ਬੱਕਰੀਆਂ ਦੇ ਬਾਰੇ 'ਚ ਹੈ ਵੀ ਇੱਕ ਗਰੀਬ ਆਜੜੀ ਜਿਹਦੀਆਂ 80 ਦੇ ਤਕਰੀਬਨ ਭੇਡਾਂ ਬੱਕਰੀਆਂ ਸੀ ਜਿਹਦੇ ਕੋਲ, ਤੇ ਉਹ ਵੀ ਅਵਾਰਾ ਕੁੱਤਿਆਂ ਨੇ ਖਾ ਲਈਆਂ ਨੇ। ਹਾਂ ਬਿਲਕੁਲ, ਜਿਵੇਂ ਤੁਸੀਂ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਅਵਾਰਾ ਕੁੱਤਿਆਂ ਦੀ ਦਹਿਸ਼ਤ ਕਿੰਨੀ ਆ ਜੀ, ਵੀ ਬੰਦਾ ਦਾ ਖੇਤ ਨੂੰ ਜਾਣ ਲੱਗਾ ਹੁਣ ਸੋਚਦਾ ਵੀ ਕਿਤੇ ਰਾਹ ਦੇ ਵਿੱਚ ਮੈਨੂੰ ਕੁੱਤੇ ਨਾ ਢਾ ਲੈਣ, ਬੰਦਾ ਗਲੀ ਗਵਾਂਢ ਦੇ ਵਿੱਚ ਜਾਣ ਲੱਗਾ ਆਪਦੇ ਨਿਆਣੇ ਨੂੰ ਭੇਜਣ ਲੱਗਾ ਸੋਚਦਾ ਵੀ ਕਿਤੇ ਇਹ ਨਾ ਹੋਵੇ ਇਹ ਕੁੱਤਿਆਂ ਦਾ ਭੋਜਨ ਬਣ ਜੇ ਜੀ। ਕਦੇ ਖਬਰ ਆਉਂਦੀ ਆ ਕਿ ਖੇਤ ਜਾਂਦੇ ਬੰਦੇ ਨੂੰ ਢਾ ਲਿਆ ਕੁੱਤਿਆਂ ਨੇ, ਕਦੇ ਖਬਰ ਆਉਂਦੀ ਆ ਖੇਡਦੇ ਹੋਏ ਬੱਚੇ ਨੂੰ ਕੁੱਤੇ ਘੜੀਚ ਕੇ ਲੈ ਗਏ ਨੋਚ ਨੋਚ ਕੇ ਖਾ ਗਏ, ਕਦੇ ਖਬਰ ਆਉਂਦੀ ਆ ਜੀ ਕੋਈ ਸੈਰ ਦੇ ਉੱਤੇ ਚੱਲਿਆ ਸੀ ਬੰਦਾ ਤੇ ਉਹ ਕੁੱਤਿਆਂ ਦਾ ਭੋਜਨ ਬਣ ਗਿਆ। ਇਹੋ ਜਿਹੀਆਂ ਤਾਂ ਖਬਰਾਂ ਆਉਣੀਆਂ, ਬੇਸ਼ਰਮ ਸਾਡੀਆਂ ਸਰਕਾਰਾਂ ਜਿਹਨਾਂ ਨੇ ਕੀਤਾ ਕੁੱਝ ਨਹੀਂ ਹਾਲੇ ਤੱਕ, ਕੁੱਤੇ ਨਹੀਂ ਇਹਨਾਂ ਤੋਂ ਲੋਟ ਆਉਂਦੇ, ਹੋਰ ਪਤਾ ਨਹੀਂ ਕਿਹੜੇ ਗੈਂਗਸਟਰ ਤੇ ਕਿਹੜੇ ਸਮਾਜ ਵਿਰੋਧੀ ਅਨਸਰ ਇਹਨਾਂ ਨੇ ਸੂਟ ਕਰਨੀ ਹੈ। ਬਿਲਕੁਲ। ਸੋ ਜਿਹੜੀ ਇਹ ਖਬਰ ਆਈ ਹੈ, ਇਹ ਸਰਦੂਲਗੜ੍ਹ ਦੇ ਲਾਗੇ ਪਿੰਡ ਹੈਗਾ ਮੀਰਪੁਰ ਖੁਰਦ, ਇੱਥੋਂ ਦਾ ਇੱਕ ਜਸਪਾਲ ਸਿੰਘ ਨਾਂ ਦਾ ਆਜੜੀ ਹੈ ਜੀ, ਉਹ ਬੰਦਾ ਲੋਨ ਲੈ ਕੇ ਉਹਨੇ ਕਰਜ਼ਾ ਲੈ ਕੇ ਉਹਨੇ ਤੇ ਭੇਡਾਂ ਬੱਕਰੀਆਂ ਲਈਆਂ, ਉਹ ਭੇਡਾਂ ਬੱਕਰੀਆਂ ਚਾਰਦਾ ਹਰ ਰੋਜ਼ ਤੇ ਭੇਡਾਂ ਬੱਕਰੀਆਂ ਦੇ ਨਾਲ ਹੀ ਆਪਦੇ ਟੱਬਰ ਦਾ ਢਿੱਡ ਪਾਲਦਾ ਜੀ। ਉਹਨੇ ਹੁਣ ਵਾੜੇ ਦੇ ਵਿੱਚ ਆਪਣੀਆਂ ਭੇਡਾਂ ਬੱਕਰੀਆਂ ਛੱਡੀਆਂ ਸੀ, ਰਾਤ ਦੇ ਵੇਲੇ ਅਵਾਰਾ ਕੁੱਤਿਆਂ ਨੇ ਇਹਨਾਂ ਭੇਡਾਂ ਬੱਕਰੀਆਂ ਦੇ ਉੱਤੇ ਹਮਲਾ ਕਰਤਾ ਜੀ, 80 ਦੇ ਕਰੀਬ ਜਿਹੜੀਆਂ ਭੇਡਾਂ ਤੇ ਬੱਕਰੀਆਂ ਮਾਰ ਦਿੱਤੀਆਂ ਉਹਨਾਂ ਨੇ। ਹੁਣ ਤੁਸੀਂ ਦੇਖੋ ਵੀ 80 ਭੇਡਾਂ ਬੱਕਰੀਆਂ ਕਿਸੇ ਬੰਦੇ ਦੀਆਂ ਮਾਰ ਦਿੱਤੀਆਂ ਜਾਣ,
ਤੇ ਬੰਦੇ ਦੇ ਘਰੇ ਰੋਟੀ ਮੁਸ਼ਕਿਲ ਨਾਲ ਪੱਕਦੀ ਹੋਵੇ ਤੇ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਵੇ ਉਹ ਤਾਂ ਕਦੇ ਵੀ ਨੀ ਪੈਰਾਂ ਸਿਰ ਹੋਣਾ ਗਾ। ਬਿਲਕੁਲ। ਸੋ ਹੁਣ ਪਿੰਡ ਦੇ ਲੋਕ ਉਹਦੀ ਕਿੰਨੀ ਕੁ ਮਦਦ ਕਰਦੇ ਆ ਜਾਂ ਕਿਹੜੇ ਲੋਕ ਸੋਰ ਸਾਹਮਣੇ ਆਉਂਦੇ ਆ ਇਹਦੇ ਬਾਰੇ ਤਾਂ ਕੁਝ ਕਹਿ ਨੀ ਸਕਦੇ, ਪਰ ਇੱਥੋਂ ਇਹ ਪਤਾ ਲੱਗਦਾ ਵੀ ਗਰੀਬ ਬੰਦੇ ਨੂੰ ਮਾਰ ਕਿਹੋ ਜਿਹੀ ਪੈ ਗਈ ਆ। ਮੈਂ ਤਸਵੀਰ ਦੇਖੀ ਆ ਬੰਦੇ ਦਾ ਗੱਚ ਭਰ ਆਉਂਦਾ, ਉਹਦਾ ਜਿਵੇਂ ਮਰੀਆਂ ਹੋਈਆਂ ਜਿਹੜੀਆਂ ਭੇਡਾਂ ਤੇ ਬੱਕਰੀਆਂ ਉਹਨਾਂ ਦੇ ਢੇਰ ਹੀ ਲੱਗੇ ਪਏ ਆ, ਵੇਖ ਕੇ ਬੰਦਾ ਦਾ ਸਹਿਮ ਜਾਂਦਾ ਵੀ ਆਹ ਦੇਖੋ ਆਹ ਕੁੱਝ ਚੱਲ ਰਿਹਾ ਪੰਜਾਬ ਦੇ ਵਿੱਚ, ਆਹ ਕੁੱਝ ਚੱਲ ਰਿਹਾ ਅਵਾਰਾ ਕੁੱਤਿਆਂ ਦੇ ਕਰਕੇ। ਤੇ ਬੇਨਤੀ ਆ ਹੁਣ ਤਾਂ ਢੀਠ ਹੋਈਆਂ ਸਰਕਾਰਾਂ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਹੋਰ ਤਾਂ ਮਸਲੇ ਨਹੀਂ ਹੱਲ ਕਰਨੇ, ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਦਾ ਮਸਲੇ ਹੱਲ ਕਰਦੇ। ਜੀ ਬਿਲਕੁਲ ਸਹੀ। ਸਰ ਟਿਕਟੋਕ ਵਾਲੀ ਜਿਹੜੀ ਨੂਰ ਜਿਹੜੀ ਬੱਚੀ ਨੇ ਬਹੁਤ ਨਾਮਣਾ ਖੱਟਿਆ, ਕਹਿੰਦੇ ਉਹਨੂੰ ਵੀ ਤੇ ਉਹਦੇ ਪਿਤਾ ਨੂੰ ਵੀ ਕਰੋਨਾ ਹੋ ਗਿਆ। ਹਾਂ ਬਿਲਕੁਲ, ਆ ਜਿਹੜੀ ਟਿਕਟੋਕ ਵਾਲੀ ਬੱਚੀ ਹੈ ਨੂਰ ਪਿੰਡਰ ਕਲਾਂ ਪਿੰਡ ਦੀ ਜਿਹੜਾ ਕਿ ਮੋਗੇ ਜ਼ਿਲ੍ਹੇ ਦੇ ਵਿੱਚ ਹੈ ਜੀ, ਉਹਦੇ ਬਾਪ ਨੇ ਤੇ ਉਹਦੀ ਟੀਮ ਦੇ ਮੈਂਬਰਾਂ ਨੇ ਪ੍ਰਵਾਨਗੀ ਮੰਗੀ ਸੀਗੀ ਕੈਪਟਨ ਅਮਰਿੰਦਰ ਸਿੰਘ ਦੇ ਕੋਲੋਂ ਜੀ, ਕਿ ਬੱਚੀ ਨੇ ਆ ਕੇ ਤੁਹਾਡੇ ਰੱਖੜੀ ਬੰਨਣੀ ਹੈ। ਅੱਛਾ ਜੀ। ਕਿਉਂਕਿ ਪਹਿਲਾਂ ਵੀ ਇਸ ਤੋਂ ਕੈਪਟਨ ਅਮਰਿੰਦਰ ਸਿੰਘ ਨੂੰ ਮਿਲੀ ਸੀ ਇਹ ਟੀਮ, ਤੇ ਇੱਕ ਦੋ ਇਸ਼ਤਿਹਾਰ ਵੀ ਇਕੱਠਿਆਂ ਨੇ ਬਣਾਏ ਸੀਗੇ ਜੀ, ਪਰ ਉਧਰੋਂ ਫਿਰ ਮੁੱਖ ਮੰਤਰੀ ਦੀ ਟੀਮ ਦੇ ਵੱਲੋਂ ਇਹ ਗੱਲ ਕਹੀ ਗਈ ਵੀ ਪਹਿਲਾਂ ਤੁਸੀਂ ਆਪਣਾ ਕਰੋਨਾ ਟੈਸਟ ਕਰਵਾ ਕੇ ਆਓ। ਇਧਰ ਟੈਸਟ ਕਰਵਾਇਆ ਕਰੋਨਾ ਦਾ ਨੂਰ ਨੇ ਤੇ ਉਹਦੇ ਬਾਪ ਨੇ ਜੀ, ਤੇ ਇਹ ਪੋਜ਼ਿਟਿਵ ਆ ਗਏ। ਹੁਣ ਉਸ ਤੋਂ ਬਾਅਦ ਦੁਬਾਰਾ ਫਿਰ ਟੈਸਟ ਕਰਵਾਇਆ, ਦੁਬਾਰਾ ਫਿਰ ਪੋਜ਼ਿਟਿਵ ਆਏ ਆ ਜੀ। ਹੁਣ ਇਹ ਇਲਾਜ ਪ੍ਰਕਿਰਿਆ ਦੇ ਵਿੱਚ ਆ, ਹੁਣ ਇਹਨਾਂ ਦਾ ਇਲਾਜ ਹੋਊਗਾ। ਅੱਛਾ। ਅਸੀਂ ਇਸ ਗੱਲ ਦੀ ਕਾਮਨਾ ਕਰਦੇ ਆ ਵੀ ਇਹ ਬੱਚੀ ਤੰਦਰੁਸਤ ਹੋਵੇ, ਸਾਰੇ ਲੋਕ ਹੀ ਤੰਦਰੁਸਤ ਰਹਿਣ ਜੀ। ਪਰ ਮਤਲਬ ਇਹ ਆ ਵੀ ਕਈ ਵਾਰ ਤੁਹਾਨੂੰ ਪਤਾ ਨੀ ਹੁੰਦਾ, ਕਿਉਂਕਿ ਹੁਣ ਤੱਕ ਆਪਾਂ ਇਹ ਗੱਲ ਕਹਿੰਦੇ ਸੀ ਕਿ ਜੇਕਰ ਤੁਹਾਨੂੰ ਖੰਘ ਲੱਗੇ, ਜੇਕਰ ਤੁਹਾਨੂੰ ਬੁਖਾਰ ਚੜੇ, ਜੇਕਰ ਤੁਹਾਡੇ ਵਿੱਚ ਆਹ ਸਮੱਸਿਆ ਹੋਵੇ, ਤੁਸੀਂ ਤਾਂ ਫਿਰ ਕਰੋਨਾ ਪੀੜਤ ਹੋ ਸਕਦੇ ਆ, ਆਪਦਾ ਟੈਸਟ ਕਰਵਾਓ ਜੀ। ਪਰ ਇਹਨਾਂ ਨੂੰ ਤਾਂ ਪਤਾ ਹੀ ਨੀ ਸੀਗਾ ਵੀ ਭਾਈ ਸਾਨੂੰ ਸਮੱਸਿਆ ਕੀ, ਨਾ ਖੰਘ ਲੱਗੀ, ਨਾ ਬੁਖਾਰ ਚੜਿਆ, ਨਾ ਕੋਈ ਹੋਰ ਸਮੱਸਿਆ। ਪਰ ਜਦੋਂ ਟੈਸਟ ਕਰਵਾਇਆ ਤਾਂ ਕਰੋਨਾ ਪੀੜਤ ਨਿਕਲੇ ਆ। ਸੋ ਲੋਕਾਂ ਨੂੰ ਜੇਕਰ ਤੁਹਾਡੀ ਜੇਬ ਦੇ ਵਿੱਚ ਪੁੱਜਤ ਹੈਗੀ ਆ, ਮੇਰੀ ਤੱਕ ਰਾਏ ਆ ਵੀ ਵੇਲੇ ਵੇਲੇ ਸਿਰ ਆਪਦਾ ਕਰੋਨਾ ਟੈਸਟ ਕਰਵਾਉਂਦੇ ਰਹਿਣਾ ਚਾਹੀਦਾ ਜੀ। ਜੀ ਬਿਲਕੁਲ। ਤੇ ਅਮਿਤਾਬ ਬੱਚਨ ਦੀ ਕਰੋਨਾ ਰਿਪੋਰਟ ਨੈਗੇਟਿਵ ਆ ਗਈ ਹੈ ਜੀ। ਹਾਂ ਬਿਲਕੁਲ ਜੀ, ਅਮਿਤਾਬ ਬੱਚਨ ਹੋਰੀ ਮੁੰਬਈ ਦੇ ਨਾਨਾਵਤੀ ਹਸਪਤਾਲ ਦੇ ਵਿੱਚ ਦਾਖਲ ਸੀ ਪਿਛਲੇ ਕਈ ਹਫ਼ਤਿਆਂ ਤੋਂ ਜੀ, ਤੇ ਹੁਣ ਉਹ ਘਰੇ ਪਹੁੰਚ ਗਏ ਆ। ਤੇ ਅਭਿਸ਼ੇਕ ਬੱਚਨ ਹੋਰਾਂ ਨੇ ਟਵੀਟ ਕਰਕੇ ਲੋਕਾਂ ਦਾ ਧੰਨਵਾਦ ਕੀਤਾ ਤੇ ਇਹ ਖੁਸ਼ੀ ਸਾਂਝੀ ਕੀਤੀ ਆ ਵੀ ਮੇਰੇ ਪਿਤਾ ਜੀ ਹੁਣ ਤੰਦਰੁਸਤ ਹੋ ਕੇ ਤੇ ਘਰ ਦੇ ਵਿੱਚ ਵਾਪਸ ਪਰਤ ਆਏ ਆ। ਤੇ ਬਾਕੀ ਇਹ ਆ ਵੀ ਹੁਣ ਕਰੋਨਾ ਕਿਸੇ ਨੂੰ ਹੋ ਵੀ ਰਿਹਾ ਤੇ ਕੋਈ ਤੰਦਰੁਸਤ ਵੀ ਹੋ ਰਹੇ ਆ। ਆ ਮੈਂ ਹੁਣੇ ਇੱਕ ਰਿਪੋਰਟ ਪੜ੍ਹਦਾ ਸੀ, ਤਾਮਿਲਨਾਡੂ ਦੇ ਜਿਹੜੇ ਰਾਜਪਾਲ ਨੇ ਉਹ ਵੀ ਕਰੋਨਾ ਪੀੜਤ ਹੋ ਗਏ ਆ, ਉਹ ਹਸਪਤਾਲ ਚ ਦਾਖਲ ਆ। ਇੱਕ ਕਮਲ ਰਾਣੀ ਆ ਯੂਪੀ ਦੀ,